अस्सलाम वालेकुम, नमस्ते, सत श्री अकाल ते दिवाली स्पेशल शो दे नाल जिमी टीवी यूके तुहाडी खिदमत च हाजिर है। ते सारियां नूं जिथे जिथे साडे मित्र दोस्त, साडे हिंदू दोस्त, साडे सरदार दोस्त, साडे एजियंस पूरी दुनिया च जिथे भी बैठे है, उन्हां सब नूं दिवाली दीआं शुभकामनावां। ते रब करे कि ये दिवाली का जिहड़ा त्यौहार है, जिस तरह असी वह इंज करके दीवा बालने हैं, वो वाली दीवे दियाँ लाइट जिहड़ी है वो सारिया के घर के लक्ष्मी बन के भी आवे, तो सच की फतह बुराई के उत्ते भी होवे पूरी दुनिया च जिथे जिथे साढ़े कोल साढ़े दोस्त अहबाब बैठे ने। तो जनाब अज के दिवाली स्पैशल दे विच असी उचेचे परौने लैके आए हैं, जिहड़े कि पंजाबी साहित कला केंद्र साउथ हॉल यूके दे ऑर्गेनाइजेशन दे प्रधान ने, और तुहाडा उन्हां दा नाम ही काफ़ी है, तुसी उन्हां नूं बहुत चंगी तरह जानदे हो, मोहतरमा कुलवंत ढिल्लो जी और साडियां साहत पुआ जी, साडियां बी जी ते साडियां वटकियां जिहड़ियां के हर बंदियां नूं नाल लैके चलदियां। हुणे हुणे एक बहुत जबरदस्त किस्म का सैकेंड कॉन्फ्रेंस जिहड़ी है वह साहत सरगम सभा इटली तो अटेंड करके आए ने, झंडे गाड़ के आए ने, और उत्थे जिन्हां ने बाकियां ने पूरे मुख्तलिफ देशां तो झंडे गाड़े, उहदी सारी तफसील सुनने वास्ते अज दा इह स्पैशल दिवाली शो जिहड़ा वै असीं उहनां नाल डिस्कस करांगे। कुलवंत जी तुसीं देख लो ते कोई परेशानी नहीं रख लो अपने लागे, और जनाब असीं क्योंकि बहुत सारिया गल्लां पुछनिया ने, ते मैं चाह रही सां कि तुहानू सब तो पहले ते जी आया नूं कहनी है मैं, तुसी साडे नाल हो इस वेले, और अज दा दिहाड़ जिहड़ा वै ओह दिवाली स्पैशल भी हैगा, दिवाली मनाई जा रही है, ते तुसी की आखोगे पहले ते दिवाली, ते फिर असीं तुहाडे कोलों इटली दी सूरत हाल सारी पुछने। हाँ जी शोभता जी, तुहानू ते तुहाडे सारे सुनण वालियां नूं, कल्ले इंग्लैंड च नहीं जिथे जिथे भी अपने पंजाबी बैठे ने सारियां नूं, मेरे वल्लों जानी कुलवंत ढिल्लो वल्लों सत श्री अकाल, नमस्ते, अदाब ते जी आया। तुसीं दिवाली दी गल कीती है, है ना, दिवाली सच दे दीवे जगाओ, मुहब्बत दे दीवे जगाओ, है ना, ते सांझां दे दीवे जगाओ, ते सभ्याचार दे दीवे जगाओ। सब कहिंदे हुंदे आ वी अपने आप नूं नाल जोड़न लई इह जिहड़े दीवे ने इह रोशनियां पैदा करदे रहिण, ते तुहाडा बहुत बहुत धन्नवाद है कि तुसीं अज मैनूं इस मौके ते बुलाया गा। अच्छा जनाब, तुसीं जिहड़ा जबरदस्त किस्म दा इटली दा जिहड़ी सैकंड पंजाबी कॉन्फ्रेंस अटेंड करके आए हो, जिथे बड़े बड़े देशां तों बहुत सारे लोग आए सन, मैं तुहाडे कोलों ओहदे बारे च सारी डिटेल पुछनी है, ते सब तो पहले दस्सो कि किस तरह तुसीं गए, की हिसाब किताब होया, तां कि साडे जिहड़े लोग नहीं उत्थे सी और जिन्हां लोकां नूं नहीं पता, और जिहड़ा तुसीं उत्थे नौजवान अपनी पूरी पीढ़ी जिन्हां ने उस सिलसिला कीता, तुहाडे ही लाए हुए बूटे ने, ते तुसीं सानूं दस्सो किस तरह तुसीं पहले इत्थों फ्लाई कीता, इत्थों किहड़े लोग गए, सारा कुछ दस्सो सानूं। हाँ जी, जिहड़ी तुसीं इह गल कीती है जिहड़ी दूसरी पंजाबी यूरोपियन कॉन्फ्रेंस दी, इह सी पंजाबी विरसा विरासत ते सभ्याचार, जिस दे बारे दे विच 9 अक्टूबर 2022 नूं एक इहो जी एकत्रता हुई जो कि अपनी मिसाल आप ही बन गई, ते उहदे इन्ना भरमा साहित्यक इकट्ठ, कला साहित्यक इकट्ठ नहीं, जो उन्हां दा पंजाबी सी जां पंजाबी विरसे नूं जोड़न दा मकसद सी, है ना, ते औरतां नूं नाल जोड़न दा मकसद सी, ओह एक बहुत ही श्लाघाजोग कदम सी। ते सब तो पहला मैं जिहड़े उस संस्था दे कार्यकारिणी ने उन्हां नाल तुहानूं उन्हां दीआं फोटोआं दिखाउणी, बहुत वधिया। हाँ जी, इहदे विच ये जिहड़े नौजवान सी ना, इन्हां ने रल के ओह कदम चक्किया
मलकीत सिंह धालीवाल सरप्रस्त, बलविंदर सिंह प्रधान, चाहल प्रधान, राज ठूरिया जनरल सकत्तर, दलजिंदर रहल मुख सलाहकार, इंदर कौलियावाल खजानची, राणा अठौला उप प्रधान, प्रोफेसर जसपाल सिंह सकत्तर, मेजर सिंह खक सलाहकार, नरवैर सिंह ढिल्लों सलाहकार, सिक्की झज्जी पिंड वाला प्रेस सकत्तर, ते उन्होंने नाल जिहड़े उन्होंने मैंबर ने जिन्होंने भज नठ के काम किया, प्रेमपाल सिंह, जादविंदर सिंह बागी, गुरमीत सिंह मल्ली, करमजीत कौर राणा, सतवीर सांझ, भिंदर जीत कौर, हरदीप कांग, बासदेव, प्रोफेसर बलदेव सिंह बोला, बलविंदर टंडवाड़, मिट्टी बटाला, अमरवीर होठी, इन इन सारे ने नाम मैं इस करके लै रही हाँ क्योंकि इन्होंने इन्ने प्यार ते मुहब्बत नाल कहिंदे जिवें पमीरी वांगू ही नचदे सी इह ते साडे सारयां दे स्वागत दे लई। हाँ जी, इन्हां दा सारयां दा जिक्र करना बहुत जरूर सी। कल्ले इही नहीं शगुफ्ता जी, इन्हां दियां जो जीवन साथन सन जां इन्हां दे बच्चे सी उन्हां ने भी वध चढ़ के ना इस कॉन्फ्रेंस नूं सफल करन दा बीड़ा चुक्या होया सीगा। ते ਇਹ ਬੜਾ ਇਹਨਾਂ ਦੀ ਇਹਦਾ ਮਤਲਬ ਇਹ ਪੂਰੀ ਟੀਮ ਔਰ ਕਿਸ ਤਰ੍ਹਾਂ ਮਤਲਬ ਕੀਤਾ, ਤੇ ਤੁਸੀਂ ਮੈਨੂੰ ਇਹ ਦੱਸੋ ਕੋਈ ਆਪਣਾ ਲੈਂਦੇ ਪੰਜਾਬ ਦਾ ਵੀ ਆਪਣਾ ਸੀ ਪੰਜਾਬੀ ਕੋਈ? ਜੀ ਜੀ, ਇੱਥੇ ਨਾ ਸਾਰੇ ਵੱਖ ਵੱਖ ਮੁਲਕਾਂ ਤੋਂ ਆਏ ਸੀ, ਜਿਵੇਂ ਫਰਾਂਸ ਤੋਂ, ਬੈਲਜੀਅਮ ਤੋਂ, ਗਰੀਸ ਤੋਂ, ਕੈਨੇਡਾ ਤੋਂ, ਜਰਮਨੀ ਤੋਂ, ਇੰਗਲੈਂਡ ਤੋਂ, ਸਕਾਟਲੈਂਡ ਤੇ, ਇਟਲੀ ਦੇ ਜਿਹੜੇ ਅੰਥਕ ਯੋਧੇ ਸੀ ਇਹਨਾਂ ਦਾ ਇਕੱਠ ਸੀ ਸਾਂਝਾ ਪੰਜਾਬ ਵੀ ਵਿੱਚ ਸੀ। ਇਹਦੇ 'ਚ ਜਰਮਨੀ ਤੋਂ ਜੀ ਆਪਣੇ ਲਹਿੰਦੇ ਪੰਜਾਬ ਦੇ ਵੀ ਆਏ ਸੀ, ਉਹਨਾਂ ਦਾ ਜ਼ਿਕਰ ਆਪਾਂ ਬਾਅਦ ਦੇ ਵਿੱਚ ਕਰਾਂਗੇ। ਅਤੇ ਇਹ ਤਾਂ ਜਦੋਂ ਸਾਰੇ ਇਕੱਠੇ ਹੋਏ, ਜਿੰਨਾਂ ਜਿਸ ਤਰ੍ਹਾਂ ਇਹਨਾਂ ਨੇ ਹੱਥਾਂ 'ਤੇ ਚੁੱਕਿਆ, ਜਿਸ ਤਰ੍ਹਾਂ ਮੁਹੱਬਤ ਦੀਆਂ ਪਿਆਰ ਦੀਆਂ ਗਲਵੱਕੜੀਆਂ ਪਾਈਆਂ, ਅਤੇ ਉਸ ਤੋਂ ਤਾਂ ਲੱਗਦਾ ਹੀ ਸੀ ਵੀ ਇਹ ਜਿਹੜੀ ਉਸ ਦਾ ਜਿਹੜਾ ਸਫਲਤਾ ਦਾ ਆਰੰਭ ਸੀ ਤਾਂ ਉਸੇ ਵੇਲੇ ਹੀ ਸ਼ੁਰੂ ਹੋ ਗਿਆ ਸੀ। ਸ਼ਗੁਫਤਾ ਜੀ ਤੁਸੀਂ ਦੇਖੋ, ਅਤੇ ਕੁਲਵੰਤ ਜੀ ਤੁਸੀਂ ਜਦੋਂ ਇੱਥੋਂ ਗਏ ਤੇ ਇੰਗਲੈਂਡ ਤੋਂ ਕਿੰਨੇ ਬੰਦੇ ਗਏ ਸਨ? ਇੰਗਲੈਂਡ ਤੋਂ ਜੀ ਅਸੀਂ, ਹਾਂਜੀ, ਮੇਰੇ ਨਾਲ ਸੀ ਮਨਜੀਤ ਕੌਰ ਪੱਡਾ ਜੀ ਸਨ, ਰੂਪ ਦਵਿੰਦਰ ਕੌਰ ਜੀ ਸੀ, ਦਰਸ਼ਨ ਸਿੰਘ ਢਿੱਲੋਂ ਸਨ ਚਰਚਾ ਵਾਲੇ, ਤੇ ਆਪਣੇ ਭੋਗਲ ਸਾਹਿਬ ਸੀਗੇ, ਨਛੱਤਰ ਭੋਗਲ ਸਨ, ਤੇ ਦਰਸ਼ਨ ਬੁਲੰਦਵੀ ਜੀ ਸਨ। ਅੱਛਾ, ਠੀਕ ਹੈ। ਤੇ ਇਹ ਸਾਰੇ ਜਣੇ ਜਿਵੇਂ ਇਕੱਠੇ ਹੋ ਕੇ ਜਿਵੇਂ ਲੱਗਦਾ ਸੀਗਾ ਵੀ ਅਸੀਂ ਨਾ ਹੁਣ ਨਾਨਕਾ ਮਿਲ ਜਾ ਰਹੇ ਹਾਂ। ਵਾਹ, ਗੁਰਪ੍ਰੀਤ ਗੇਦੂ ਜੀ ਆਏ ਸੀਗੇ, ਜਰਮਨੀ ਤੋਂ ਸੁਰਜੀਤ ਜੀਤ ਜੀ ਆਏ ਹੋਏ ਸੀਗੇ, ਤੇ ਉੱਥੇ ਦੋ ਕੁੜੀਆਂ ਸੀ ਜਿਨ੍ਹਾਂ ਨੇ ਬਹੁਤ ਹੀ ਪਿਆਰ ਗਲਵੱਕੜੀ ਪਾਈ, ਜੋ ਉਹਨਾਂ ਦੀਆਂ ਮੈਂਬਰ ਸੀ ਕਰਮਜੀਤ ਕੌਰ ਰਾਣਾ ਤੇ ਸਤਵੀਰ ਸਾਂਝ ਤੇ ਇੰਦਰਜੀਤ ਕੌਰ। ਤੇ ਜਿਵੇਂ ਇੰਨਾ ਸੋਹਣਾ ਸ਼ਗੁਫਤਾ ਜੀ ਇਹਨਾਂ ਦਾ ਸੁਚੱਜਾ ਇੰਤਜ਼ਾਮ ਸੀ, ਜਿਹਨੂੰ ਦੇਖ ਕੇ ਐਂ ਲੱਗਦਾ ਸੀ ਵੀ ਇਹ ਜਿਹੜੀ ਕਾਨਫਰੰਸ ਹੈ ਇਹ ਆਪਣੇ ਮੁਕਾਮ ਤੱਕ ਅੱਜ ਜ਼ਰੂਰ ਪਹੁੰਚੇ। ਮੈਂ ਤੇ ਉਹ ਜਿਹੜੇ ਫੁੱਲਾਂ ਦਾ ਪਿੱਛੇ ਬੈਕਗ੍ਰਾਉਂਡ ਸਟੇਜ, ਹਾਂਜੀ, ਮੈਂ ਉਸੇ ਦਾ ਹੀ ਜ਼ਿਕਰ ਕਰਦੀ ਸੀ ਵੀ ਹੁਣ ਮੈਂ ਤੁਹਾਨੂੰ ਨਾ ਲੈ ਕੇ ਜਾਂਦੀ ਹਾਂ ਜੋ ਮੇਰੀਆਂ ਅੱਖਾਂ ਦੇ ਪਿਛਲੇ ਪਾਸਿਓਂ। ਠੀਕ ਹੈ, ਠੀਕ ਹੈ, ਠੀਕ ਹੈ, ਬਿਲਕੁਲ। ਹਾਂਜੀ, ਉਹ ਸੀ ਜੀ ਜਿਵੇਂ ਜਦੋਂ ਨਾ ਅਸੀਂ ਅੰਦਰ ਜਾਂਦੇ ਹਾਂ ਖੂਬਸੂਰਤ ਫੁੱਲਾਂ ਨਾਲ ਸ਼ਿੰਗਾਰੇ ਦਰਵਾਜ਼ੇ ਤੋਂ, ਜਦੋਂ ਅੰਦਰ ਹੀ ਵੜੇ ਸੀ ਤਾਂ ਉੱਥੇ ਪੁਸਤਕਾਂ ਦੀ ਪ੍ਰਦਰਸ਼ਨੀ ਲੱਗੀ ਹੋਈ ਸੀ, ਤੇ ਜੋ ਕਿ ਇੱਥੋਂ ਸਰਦਾਰ ਮੋਤਾ ਸਿੰਘ ਸਰਾਏ ਜੀ ਲੈ ਕੇ ਗਏ ਸਨ, ਤੇ ਜਿਹੜੇ ਕਿ ਹਮੇਸ਼ਾ ਹੀ ਕਿਸੇ ਦੇਸ਼ ਵਿੱਚ ਵੀ ਹੋਵੇ ਤੇ ਉਹ ਉੱਥੇ ਇਹ ਲੈ ਕੇ ਜ਼ਰੂਰ ਜਾਂਦੇ ਨੇ। ਤੇ ਜਦੋਂ ਤੁਸੀਂ ਜਾਂਦਿਆਂ ਨੂੰ ਤੁਸੀਂ ਪੁਸਤਕਾਂ ਨਾਲ ਕਿਤਾਬਾਂ ਦੇ ਨਾਲ ਜੁੜ ਜਾਂਦੇ ਹੋ, ਉੱਥੇ ਚਹਿਲ ਪਹਿਲ ਦੇਖਦੇ ਹੋ ਤਾਂ ਲੱਗਦਾ ਹੈ ਵੀ ਤੁਸੀਂ ਸ਼ਬਦਾਂ ਦੇ ਨਾਲ ਜੁੜ ਗਏ ਹੋ। ਤੇ ਉਸ ਤੋਂ ਬਾਅਦ ਜਦੋਂ ਤੁਸੀਂ ਖੱਬੇ ਪਾਸੇ ਨਿਗਾਹ ਮਾਰੀ ਤਾਂ ਉੱਥੇ ਮੇਜਰ ਸਿੰਘ ਖੱਕ ਹੋਣਾ ਦੀ ਜੋ ਚਿੱਤਰਕਾਰੀ ਸੀ, ਕਲਾ ਕਿਰਤ ਸੀਗੀ, ਹੈ ਨਾ, ਉਹ ਤੁਹਾਨੂੰ ਦੇਖ ਕੇ ਤੁਸੀਂ ਹੈਰਾਨ ਹੁੰਦੇ ਸੀ ਵੀ ਉਹ ਸੋਚ ਤੇ ਉਹਨਾਂ ਦੇ ਉਂਗਲਾਂ ਦਾ ਜਾਦੂ, ਜਿਹੜੇ ਉਹਨਾਂ ਨੇ ਬਹੁਤ ਚਿੱਤਰਕਾਰ ਵੀ ਬਣਾ, ਵੱਡੇ ਵੱਡੇ ਸਾਹਿਤਕਾਰਾਂ ਦੀਆਂ, ਇੱਥੋਂ ਤੱਕ ਅੰਮ੍ਰਿਤਾ ਪ੍ਰੀਤਮ ਹੋਣਾ ਦੀਆਂ ਵੀ ਉਹਨਾਂ ਨੇ ਤਸਵੀਰਾਂ ਬਣਾਈਆਂ ਸੀ, ਤੇ ਉਹਦੇ ਵਿੱਚ ਇੱਕ ਕੁਦਰਤ ਦਾ ਰੰਗ ਵੀ ਉਹਨਾਂ ਦੀਆਂ ਤਸਵੀਰਾਂ ਦੇ ਵਿੱਚ ਦਿਖਦਾ ਸੀਗਾ। ਤੇ ਉਸ ਤੋਂ ਬਾਅਦ ਫਿਰ ਲਓ ਤੁਹਾਨੂੰ ਕਹਿੰਦੇ ਹੁੰਦੇ ਆ ਨਾ
ਮੂੰਹ ਚ ਪਾਣੀ ਲਿਆ ਦੇ ਤੁਹਾਡੇ ਤੇ ਜਦੋਂ ਫਿਰ ਸਾਰੇ ਜਣੇ ਇਕੱਠੇ ਹੋਏ ਉਸ ਵੇਲੇ ਇੱਕ ਦੂਜੇ ਨਾਲ ਸਾਂਝਾਂ ਪਈਆਂ ਇੱਕ ਦੂਜੇ ਨੂੰ ਮਿਲੇ ਤੁਸੀਂ ਤਾਂ ਕਈ ਪਹੇ ਸੀ ਜਿਨ੍ਹਾਂ ਨੂੰ ਤੁਸੀਂ ਪਹਿਲੀ ਵਾਰੀ ਹੀ ਮਿਲੇ ਹੋਵੋ ਤੇ ਫਿਰ ਜਿਹੜੀਆਂ ਗਰਮ ਗਰਮ ਚਾਹ ਦੀਆਂ ਚੁਸਕੀਆਂ ਸੀ ਤੇ ਪਕੌੜੇ ਸੀ ਉਹਦਾ ਆਨੰਦ ਤਾਂ ਵੱਖਰਾ ਹੀ ਸੀਗਾ ਕਿਉਂ ਉਸ ਵੇਲੇ ਜਦੋਂ ਗਰਮ ਗਰਮ ਚਾਹ ਹੋਵੇ ਨਾਲ ਪਕੌੜੇ ਹੋਣ ਤੇ ਦੋਸਤ ਮਿੱਤਰ ਹੋਣ ਸਾਹਿਤਕ ਗੱਲਾਂ ਹੋਣ ਤਾਂ ਉਹ ਫਿਰ ਇੱਕ ਨਜ਼ਾਰਾ ਤਾਂ ਆਪਣੇ ਆਪ ਹੀ ਇਹ ਤੇ ਸਾਡੇ ਪੰਜਾਬੀਆਂ ਦਾ ਹੈਗਾ ਨਾ ਇਹ ਸਾਡੀ ਟ੍ਰੈਡੀਸ਼ਨ ਹੈ ਨਾ ਨਾ ਪਕੌੜੇ ਪਹਿਲੇ ਤਿਆਰੀ ਕਰਦੇ ਜੀ ਜੀ ਤੇ ਫਿਰ ਤੁਸੀਂ ਚਾਹ ਪੀ ਲਈ ਪਕੌੜੇ ਖਾ ਲਏ ਅੱਗੇ ਚੱਲੋ ਪਕੌੜੇ ਖਾ ਲਏ ਹਾਂਜੀ ਤੁਸੀਂ ਨਾਲ ਨਾਲ ਤੁਰੋ ਨਾ ਜੀ ਮੈਂ ਤੁਹਾਨੂੰ ਪੁੱਛਣਾ ਚਾਹੁੰਦੀ ਹਾਂ ਸਕਰੀਨ ਤੇ ਮੇਰੀ ਫੋਟੋ ਆ ਰਹੀ ਆ ਰਹੀ ਹੈ ਬਿਲਕੁਲ ਆ ਰਹੀ ਹੈ ਤੁਹਾਡੀ ਆਵਾਜ਼ ਵੀ ਇੱਥੇ ਮੇਰੇ ਕੋਲ ਤੁਹਾਡੀ ਫੋਟੋ ਨਹੀਂ ਆ ਰਹੀ ਚਲੋ ਕੋਈ ਗੱਲ ਨਹੀਂ ਖੈਰ ਹੈ ਸਾਡੇ ਕੋਲ ਆ ਰਹੀ ਹੈ ਰਿਕਾਰਡਿੰਗ ਹੋ ਰਹੀ ਜੀ ਹਾਂਜੀ ਠੀਕ ਹੈ ਤੇ ਉਸ ਤੋਂ ਬਾਅਦ ਜਦੋਂ ਅਸੀਂ ਇਹੀ ਜੀ ਇੱਕ ਅਹਿਸਾਸ ਹੁੰਦਾ ਸੀ ਇੱਕ ਮਹਿਸੂਸ ਹੁੰਦਾ ਸੀ ਤੁਹਾਨੂੰ ਹਨਾ ਤੇ ਜਦੋਂ ਤੁਸੀਂ ਗੱਲਾਂ ਦੇ ਵਿੱਚ ਰੁੱਝੇ ਹੋ ਤੁਸੀਂ ਨਵੇਂ ਨਵੇਂ ਦੋਸਤਾਂ ਨੂੰ ਮਿਲ ਰਹੇ ਹੋ ਤਾਂ ਫਿਰ ਇੱਕ ਹੋਕਾ ਆਇਆ ਸਟੇਜ ਤੋਂ ਅੱਛਾ ਸਟੇਜ ਤੋਂ ਜਿਹੜਾ ਹੋਕਾ ਆਇਆ ਉਹ ਸੀ ਦਲਜਿੰਦਰ ਰਹਿਲ ਹੋਣਾ ਦਾ ਇੰਨੀ ਮਿੱਠੀ ਤੇ ਪਿਆਰੀ ਆਵਾਜ਼ ਨਾਲ ਉਹਨਾਂ ਨੇ ਫਿਰ ਸਾਰਿਆਂ ਨੂੰ ਸੱਦਾ ਦਿੱਤਾ ਤੇ ਫਿਰ ਸਾਰੇ ਹੌਲੀ ਹੌਲੀ ਕਿਸੇ ਨੇ ਚਾਹ ਪੀਣੀ ਕੋਈ ਆਪਣਾ ਕੱਪ ਲੈ ਕੇ ਜਦੋਂ ਕੁਰਸੀਆਂ ਤੇ ਬਰਾਜਮਾਨ ਹੋਏ ਬਹੁਤ ਸੋਹਣਾ ਇੰਤਜ਼ਾਮ ਸੀ ਉੱਥੇ ਹਨਾ ਤੇ ਉਸ ਤੋਂ ਬਾਅਦ ਫਿਰ ਜਦੋਂ ਉਹਨਾਂ ਨੇ ਹੋਕਾ ਦੇ ਕੇ ਕਿਹਾ ਵੀ ਆ ਜਾਓ ਸਾਰੇ ਇਕੱਠੇ ਹੋ ਜਾਵੋ ਤੇ ਸਾਰੇ ਆਪਣੋ ਆਪਣੀ ਜਗ੍ਹਾ ਤੇ ਬੈਠ ਗਏ ਤਾਂ ਫਿਰ ਉਸ ਤੋਂ ਬਾਅਦ ਜਿਹੜੇ ਬਲਵਿੰਦਰ ਚਾਹਲ ਸੀ ਉੱਥੋਂ ਦੇ ਪ੍ਰਧਾਨ ਸੀਗੇ ਉਹਨਾਂ ਨੇ ਫਿਰ ਜਿਹੜੀ ਕਾਨਫਰੰਸ ਦੀ ਸ਼ੁਰੂਆਤ ਦਾ ਉਹਦਾ ਉਦੇਸ਼ ਦੱਸਿਆ ਤੇ ਉਹ ਜੋ ਉਸ ਦਿਨ ਜਿਹੜੀ ਕਾਨਫਰੰਸ ਦੇ ਵਿੱਚ ਜੋ ਮਕਸਦ ਨੂੰ ਲੈ ਕੇ ਉਹ ਚੱਲੇ ਸੀ ਉਸ ਦੇ ਬਾਰੇ ਉਹਨਾਂ ਨੇ ਗੱਲ ਕੀਤੀ ਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਇਹ ਦੱਸਿਆ ਵੀ 11 ਸਾਲਾਂ ਦੇ ਵਿੱਚ ਉਹਨਾਂ ਨੇ ਉਹਨਾਂ ਦੀ ਸਭਾ ਨੇ ਕੀ ਕੀਤਾ ਤੇ ਉਹ ਸਾਰੇ ਬਾਰੇ ਉਹਨਾਂ ਨੇ ਜਾਣਕਾਰੀ ਦਿੱਤੀ ਤੇ ਬੜੀ ਵਧੀਆ ਦੀ ਗੱਲ ਲੱਗੀ ਤੇ ਜਦੋਂ ਉਸ ਤੋਂ ਬਾਅਦ ਕੀ ਹੋਇਆ ਕਿ ਰੀਵਨ ਕੱਟ ਕੇ ਸ਼ੁਰੂਆਤ ਕੀਤੀ ਗਈ ਜਿਹਦੇ ਵਿੱਚ ਮੋਤਾ ਸਿੰਘ ਸਰਾਏ ਜੀ ਸੁੱਖੀ ਬਾਠ ਤੇ ਨਾਲ ਮੈਨੂੰ ਵੀ ਸੱਦਾ ਦਿੱਤਾ ਗਿਆ ਤੇ ਇਸ ਤਰ੍ਹਾਂ ਰੀਵਨ ਕੱਟ ਕੇ ਫਿਰ ਜਿਹੜੀ ਕਾਨਫਰੰਸ ਸੀ ਉਹਦੀ ਸ਼ੁਰੂਆਤ ਕੀਤੀ ਗਈ ਸ਼ਗੁਪਤਾ ਜੀ ਇੱਕ ਗੱਲ ਸੀਗੀ ਵੀ ਹਨਾ ਜਿਹੜੀ ਸਭ ਤੋਂ ਵਧੀਆ ਗੱਲ ਲੱਗੀ ਵੀ ਜਦੋਂ ਉਹਨਾਂ ਨੇ ਜਿਹੜੇ ਬੁਲਾਰੇ ਸੀ ਜਾਂ ਜਿਹੜੇ ਸਰਪ੍ਰਸਤ ਸੀ ਜਿਹੜੇ ਮਹਿਮਾਨ ਖਾਸ ਮਹਿਮਾਨ ਆਏ ਹੋਏ ਸੀ ਉਹਨਾਂ ਨੂੰ ਇੰਨੀ ਪਿਆਰ ਤੇ ਸ਼ਿੱਦਤ ਨਾਲ ਉਹ ਸਟੇਜ ਦੇ ਉੱਤੇ ਲੈ ਕੇ ਗਏ ਵਾਹ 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 ਇੰਨਾ ਮਾਣ ਦਿੱਤਾ ਸਤਿਕਾਰ ਦਿੱਤਾ ਵਾਹ ਜੀ ਬਹੁਤ ਹਾਂਜੀ ਜਦੋਂ ਉੱਪਰ ਸਟੇਜ ਤੇ ਲੈ ਕੇ ਗਏ ਤੇ ਸਾਡੇ ਉਸ ਪਹਿਲਾਂ ਫਿਰ ਜਿਹੜੀ ਛਮਾਂ ਜਲਾਈ ਗਈ ਰੋਸ਼ਨੀ ਕੀਤੀ ਗਈ ਸ਼ਬਦਾਂ ਦੀ ਰੋਸ਼ਨੀ ਕੀਤੀ ਗਈ ਸੋਚਾਂ ਦੀ ਰੋਸ਼ਨੀ ਕੀਤੀ ਗਈ ਵਿਚਾਰਾਂ ਦੀ ਰੋਸ਼ਨੀ ਕੀਤੀ ਗਈ ਉਹਦੇ ਵਿੱਚ ਫਿਰ ਕਹਿੰਦੇ ਹੁੰਦੇ ਨੇ ਵੀ ਜਦੋਂ ਦੀਵਾ ਜਲਣਾ ਤੇ ਉਹਦੇ 'ਚ ਫਿਰ ਕਹਿੰਦੇ ਔਰਤ ਦਾ ਹੱਥ ਔਰਤ ਹੀ ਅੱਗੇ ਲੈ ਕੇ ਜਾਂਦੀ ਆ ਤੇ ਉਹਨਾਂ ਨੇ ਉਹ ਮਾਣ ਦਿੱਤਾ ਔਰਤਾਂ ਨੂੰ ਉਹਦੇ ਵਿੱਚ ਉਹਨਾਂ ਨੇ ਰੂਪ ਦਵਿੰਦਰ ਨੂੰ ਬੁਲਾਇਆ ਕੁਲਵੰਤ ਕੌਰ ਢਿੱਲੋਂ ਨੂੰ ਬੁਲਾਇਆ ਮਨਦੀਪ ਕੌਰ ਪੱਡਾ ਜੀ ਨੂੰ ਬੁਲਾਇਆ ਤੇ ਆਪਣੇ ਸੁਰਜੀਤ ਜੀਤ ਹੋਰਾਂ ਨੂੰ ਬੁਲਾਇਆ ਜੋ ਕਿ ਜਰਮਨੀ ਤੋਂ ਆਏ ਹੋਏ ਸੀ ਤੇ ਫਿਰ ਭਰਮੇ ਤਾੜੀਆਂ ਦੀ ਗੂੰਜ ਦੇ ਨਾਲ ਉਹ ਛਮਾਂ ਜਗਾਈ ਗਈ ਹਾਂਜੀ ਤੇ ਉਦੋਂ ਸਟੇਜ ਦੇ ਉੱਤੇ ਜਿਹੜਾ ਇਹਦੇ ਨਾਲ ਪਹਿਲਾ ਜਿਹੜਾ ਸੀਗਾ ਬੁਲਾਰਿਆਂ ਵਾਲਾ ਸੀ ਜਿੱਥੇ ਗੱਲਬਾਤ ਹੋਣੀ ਸੀ ਕਿ ਜਿੱਥੇ ਵਿਚਾਰਾਂ ਦੀ ਸਾਂਝ ਪੈਦਾ ਹੋਣੀ ਸੀ ਉੱਥੇ ਫਿਰ ਸਭ ਤੋਂ ਪਹਿਲਾਂ ਸੁੱਖੀ ਬਾਠ ਹੋਰਾਂ ਜੀ ਨੂੰ ਉੱਥੇ ਬੁਲਾਇਆ ਗਿਆ ਤੇ ਪਹਿਲੇ ਸੈਸ਼ਨ ਨੂੰ ਜਿਹੜਾ ਸੀ ਦੋ ਭਾਗਾਂ ਦੇ ਵਿੱਚ ਵੰਡਿਆ ਗਿਆ ਠੀਕ ਹੈ ਜਿਹੜੇ ਪਹਿਲੇ ਸੈਸ਼ਨ ਦੇ ਬੁਲਾਰੇ ਸਨ ਉਹ ਉਹਨਾਂ ਵਿੱਚ ਮਨਦੀਪ ਖੁਰਮੀ ਹੋਰੇ ਸੀ ਜੋ ਸਕਾਟਲੈਂਡ ਤੋਂ ਗਏ ਹੋਏ ਸੀ ਤੇ ਉਸ ਤੋਂ ਬਾਅਦ ਸੁੱਖੀ ਬਾਠ ਹੋਰਾਂ ਨੇ ਗੱਲ ਕੀਤੀ ਤੇ ਕਹਿੰਦੇ ਵੀ ਕੇਰ ਸ਼ਰੀਫ ਹੋਣੇ ਜਰਮਨੀ ਤੋਂ ਆਏ ਸੀ ਕੇਰ ਸ਼ਰੀਫ ਸੀ ਇੱਕ ਇਹੋ ਜਿਹੇ ਇਨਸਾਨ ਨੇ ਇੱਕ ਸੁਲਝੇ ਹੋਏ ਚਿੰਤਕ ਨੇ ਤੇ ਉਹਨਾਂ ਦੇ ਵਿਚਾਰ ਜਦੋਂ ਤੁਸੀਂ ਸੁਣਦੇ ਹੋ ਤਾਂ ਤੁਸੀਂ ਅੱਖ ਵੀ ਨਹੀਂ ਚਮਕ ਸਕਦੇ ਇੰਨੀ ਵਧੀਆ ਗੱਲ ਕਰਦੇ ਨੇ ਉਹ ਤੇ ਉਹਨਾਂ ਕੋਲੇ ਬਹੁਤ ਜ਼ਿੰਦਗੀ ਦਾ ਤਜਰਬਾ ਹੈ ਤੇ ਸਭ ਤੋਂ ਪਹਿਲਾਂ ਜਦੋਂ ਫਿਰ ਸਟੇਜ ਤੇ ਸ਼ੁਰੂ ਹੋਈ ਤਾਂ ਦਲਜਿੰਦਰ ਰਹਿਲ ਹੋਣਾ ਨੇ ਸਭ ਤੋਂ ਪਹਿਲਾਂ ਬੜੇ ਹੀ ਮਾਣ ਤੇ ਸਤਿਕਾਰ ਦੇ ਨਾਲ
अपने सुखी बाठ होने बुलाया जो कि इस जिहड़ी सभा है उहदे सरप्रस्त भी ने उहो ते उहनां नूं हमेशा ही साथ दिंदे ने ते उहनां नूं अगे तोरन दा इक हौसला भी दिंदे ने ते सुखी बाठ होने ने फिर उहनां ਨੂੰ ਜਿਵੇਂ ਇੱਕ ਬੱਚਿਆਂ ਨੂੰ ਕਹਿੰਦੇ ਹੁੰਦੇ ਹੌਸਲਾ ਨਹੀਂ ਦੇਈਦਾ ਹੁੰਦਾ ਤੇ ਇਸ ਲਈ ਉਹ ਜਿਵੇਂ ਉਂਗਲ ਫੜ ਕੇ ਨਾਲ ਤੋਰਨ ਦਾ ਉਹ ਯਤਨ ਕਰਦੇ ਨੇ ਬਹੁਤ ਵਧੀਆ ਉਹਨਾਂ ਨੇ ਗੱਲਾਂ ਕੀਤੀਆਂ ਤੇ ਕਹਿੰਦੇ ਵੀ ਹੁਣ ਉਹ ਐਡੀ ਦੂਰੋਂ ਕੈਨੇਡਾ ਤੋਂ ਸਭਾ ਦੀ ਸਰਪ੍ਰਸਤੀ ਕਰਨ ਆਏ ਸੀ ਹਾਲਾਂਕਿ 1 ਤਰੀਕ ਨੂੰ ਨਾ ਉਹਨਾਂ ਦਾ 1 ਅਕਤੂਬਰ ਨੂੰ ਉੱਥੇ ਬਹੁਤ ਵੱਡੀ ਕਾਨਫਰੰਸ ਸੀ ਕੈਨੇਡਾ ਦੇ ਵਿੱਚ ਪਰ ਦੇਖੋ ਇਹ ਸਿਦਕ ਹੀ ਹੁੰਦਾ ਹੈ ਨਾ ਸਿਦਕ ਤੇ ਇਹ ਜਵਾਨ ਹੀ ਹੁੰਦੀ ਹੈ ਜਿਹੜੀ ਉਹਨਾਂ ਨੂੰ ਹਾਲਾਂਕਿ ਉਹਨਾਂ ਦੇ ਉੱਥੇ ਉਹਨਾਂ ਦੇ ਆਪਣੇ ਘਰ ਦੇ ਵਿੱਚ ਹਜੇ ਪ੍ਰਾਹੁਣੇ ਜਿਹੜੇ ਆਏ ਸੀ ਪਰ ਉਹ ਹਾਂਜੀ ਉਹ ਇੱਕ ਕਹਿੰਦੇ ਹੁੰਦੇ ਫਰਜ਼ ਨੂੰ ਨਿਭਾਉਣ ਦੇ ਲਈ ਉਹ ਜਦੋਂ ਆਏ ਹਨ ਤੇ ਉਹਨਾਂ ਨੇ ਜਿਵੇਂ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਸਾਰਿਆਂ ਨੂੰ ਹੌਸਲਾ ਦਿੱਤਾ ਬਹੁਤ ਪਿਆਰੀਆਂ ਗੱਲਾਂ ਕੀਤੀਆਂ ਬਹੁਤ ਵਧੀਆ ਗੱਲਾਂ ਕੀਤੀਆਂ ਤੇ ਸਾਰੇ ਜਿਹੜੇ ਮੈਂਬਰ ਸੀਗੇ ਉਹਨਾਂ ਦਾ ਧੰਨਵਾਦ ਕੀਤਾ ਤੇ ਉਹਨਾਂ ਨੂੰ ਅੱਗੇ ਤੋਰਨ ਦੇ ਹਵਾਲੇ ਨਾਲ ਉਹਨਾਂ ਨੇ ਜਿਹੜੇ ਸਮੁੱਚੇ ਸਭਾ ਦੇ ਮੈਂਬਰ ਸੀ ਉਹਨਾਂ ਦਾ ਧੰਨਵਾਦ ਵੀ ਕੀਤਾ ਤੇ ਸਭ ਤੋਂ ਵੱਡੀ ਗੱਲ ਉਹਨਾਂ ਨੇ ਭਰੋਸਾ ਦਿੱਤਾ ਇਹ ਵੱਡੀ ਗੱਲ ਤੇ ਜਦੋਂ ਇਹੋ ਜਿਹੀ ਸ਼ਖਸੀਅਤ ਦਾ ਸਿਰ ਤੇ ਹੱਥ ਹੋਵੇ ਤਾਂ ਫਿਰ ਕਹਿੰਦੇ ਹੁੰਦੇ ਕਦਮ ਅੱਗੇ ਵਧਣ ਤੋਂ ਝਿਜਕਦੇ ਨਹੀਂ ਹੁੰਦੇ ਤੇ ਫਿਰ ਉਸ ਤੋਂ ਬਾਅਦ ਜੀ ਸਭ ਤੋਂ ਪਹਿਲਾਂ ਫਿਰ ਕੇਰ ਸ਼ਰੀਫ ਜੀ ਹੋਣੇ ਜੋ ਕਿ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਬਹੁਤ ਹੀ ਸੁਲਝੇ ਹੋਏ ਚਿੰਤਕ ਨੇ ਹੋਏ ਉਹਨਾਂ ਉਹਨਾਂ ਨੇ ਸ਼ਬਦ ਸੰਸਾਰ ਨਾਲ ਜੁੜਨ ਦੀ ਗੱਲ ਕੀਤੀ ਅਸੀਂ ਸ਼ਬਦਾਂ ਨਾਲ ਜੁੜ ਕੇ ਆਪਣੀਆਂ ਜਿਹੜੀਆਂ ਸਾਂਝਾਂ ਨੇ ਉਹਨਾਂ ਨੂੰ ਵਧਾ ਸਕਦੇ ਹਾਂ ਚੰਗਾ ਸਾਹਿਤ ਪੜ੍ਹਨ ਲਈ ਉਹਨਾਂ ਨੇ ਕਿਹਾ ਤੇ ਆਪਸੀ ਕਹਿੰਦੇ ਵੀ ਚੰਗਾ ਸਾਹਿਤ ਪੜ੍ਹੋ ਸ਼ਬਦਾਂ ਨਾਲ ਜੁੜੋ ਤੇ ਜਿਹੜੀ ਆਪਸੀ ਵਿਚਾਰ ਵਟਾਂਦਰਾ ਤੁਹਾਡਾ ਆਪਸ ਦੇ ਵਿੱਚ ਜੋ ਮੇਲ ਜੋਲ ਹੈ ਤੁਹਾਡਾ ਗੱਲਬਾਤ ਦਾ ਜੋ ਸਲੀਕਾ ਹੈ ਉਹ ਉਸ ਦੇ ਨਾਲ ਕਹਿੰਦੇ ਤੁਸੀਂ ਜਿਹੜਾ ਤੁਹਾਡਾ ਸੱਭਿਆਚਾਰ ਹੈ ਤੁਹਾਡਾ ਵਿਰਸਾ ਹੈ ਤੁਹਾਡੀ ਤੁਹਾਡੀ ਪੰਜਾਬੀ ਹੈ ਅਤੇ ਆਉਣ ਵਾਲੇ ਜਿਹੜਾ ਤੁਹਾਡਾ ਭਵਿੱਖ ਹੈ ਉਹਨੂੰ ਤੁਸੀਂ ਨਾਲ ਜੋੜ ਸਕਦੇ ਹੋ ਤੇ ਬਹੁਤ ਵਧੀਆ ਉਹਨਾਂ ਨੇ ਬਹੁਤ ਵਿਸਥਾਰ ਦੇ ਵਿੱਚ ਇਸ ਬਾਰੇ ਉਹਨਾਂ ਨੇ ਗੱਲਬਾਤ ਕੀਤੀ ਤੇ ਉਸ ਤੋਂ ਬਾਅਦ ਫਿਰ ਜਿਹੜੇ ਦੂਜੇ ਬੁਲਾਰੇ ਸੀ ਉਹ ਮਨਦੀਪ ਖੁਰਮੀ ਹੋਣੇ ਸੀ ਬਹੁਤ ਹੀ ਉਦਮੀ ਕਰਮ ਕਰ ਰਿਹਾ ਹੈ ਤੇ ਉਸਨੇ ਇਸ ਬਾਰੇ ਗੱਲ ਕੀਤੀ ਵੀ ਜਿਹੜੀ ਜੇ ਤੁਸੀਂ ਆਪਣੀ ਬੋਲੀ ਨੂੰ ਆਪਣੀ ਭਾਸ਼ਾ ਨੂੰ ਬਚਾਉਣਾ ਚਾਹੁੰਦੇ ਹੋ ਨਾ ਤਾਂ ਫਿਰ ਤੁਹਾਨੂੰ ਇਹਦੀ ਸ਼ੁਰੂਆਤ ਘਰ ਚੋਂ ਹੀ ਕਰਨੀ ਪੈਣੀ ਹੈ ਪੰਜਾਬੀ ਦੀ ਗੱਲ ਕਰਦਾ ਤੇ ਉਸਨੇ ਆਪਣੇ ਜਿਹੜੇ ਸ਼ਬਦਾਂ ਨੂੰ ਬੜੇ ਵਧੀਆ ਤਰੀਕੇ ਦੇ ਨਾਲ ਕਿਉਂ ਉੱਥੇ ਉੱਥੇ ਬੱਚੇ ਵੀ ਬੈਠੇ ਸੀ ਔਰਤਾਂ ਵੀ ਬੈਠੀਆਂ ਸੀ ਤੇ ਇਹ ਇੱਕ ਬੜਾ ਵੱਡਾ ਸੁਨੇਹਾ ਸੀਗਾ ਉਹਨਾਂ ਨੂੰ ਦੇਣ ਦਾ ਹਨਾ ਤੇ ਉਸ ਤੋਂ ਬਾਅਦ ਜਿਵੇਂ ਮਨਦੀਪ ਹੋਣਾ ਨੇ ਗੱਲ ਕਰ ਲਈ ਤੇ ਫਿਰ ਉਹ ਜਦੋਂ ਇਹ ਹੋਏ ਭਾਸ਼ਾ ਦੇ ਵਿਚਾਰਾਂ ਹੋਈਆਂ ਕੇਰ ਸ਼ਰੀਫ ਹੋਰਾਂ ਦੀ ਹੋਈ ਮਨਦੀਪ ਖੁਰਮੀ ਦੀ ਹੋਈ ਤਾਂ ਉਸ ਤੋਂ ਬਾਅਦ ਜਿਹੜੇ ਦਰਸ਼ਨ ਬੁਲੰਦਵੀ ਜੀ ਉਸ ਦੇ ਪਹਿਲੇ ਜਿਹੜਾ ਸੈਸ਼ਨ ਸੀ ਉਹਦੇ ਵਿੱਚ ਵੀ ਉਹ ਬੈਠੇ ਸੀ ਪ੍ਰਧਾਨਗੀ ਮੰਡਲ ਦੇ ਵਿੱਚ ਤੇ ਸ਼ੁਭਤਾ ਇਹਨੇ ਸ਼ੁੱਧ ਤੇ ਸਪਸ਼ਟ ਬੋਲਣ ਤੇ ਗੱਲ ਕੀਤੀ ਦਰਸ਼ਨ ਬਲੰਦਵੀ ਹੋਰਾਂ ਨੇ ਨਾ ਜੋ ਵਿਚਾਰ ਵਟਾਂਦਰਾ ਹੋਇਆ ਸੀ ਜੋ ਕੇਰ ਸ਼ਰੀਫ ਜੀ ਨੇ ਕਿਹਾ ਜਾਂ ਮਨਦੀਪ ਹੋਰਾਂ ਨੇ ਕਿਹਾ ਉਹਨਾਂ ਨੇ ਜਾਂ ਆਪਣੇ ਸੁੱਖੀ ਬਾਠ ਹੋਰਾਂ ਨੇ ਗੱਲ ਕੀਤੀ ਉਹ ਉਹਦੇ ਤੇ ਆਪਣੀ ਗੱਲਬਾਤ ਨੂੰ ਉਹਨਾਂ ਜਿਹੜੇ ਨੁਕਤੇ ਸੀ ਉਹਨਾਂ ਤੇ ਉਹਨਾਂ ਨੇ ਆਪਣੇ ਵਿਚਾਰ ਪ੍ਰਗਟ ਕੀਤੇ ਤੇ ਉਹਨਾਂ ਨਾਲ ਉਹ ਜਿਵੇਂ ਹਾਮੀ ਭਰੀ ਉਹਨਾਂ ਚੀਜ਼ਾਂ ਦੀ ਵੀ ਜੋ ਇਹ ਕਹਿ ਕੇ ਗਏ ਨੇ ਤਾਂ ਉਹ ਉਹ ਜ਼ਰੂਰ ਹੋਣਾ ਚਾਹੀਦਾ ਤੇ ਦਰਸ਼ਨ ਬਲੰਦਵੀ ਹੋਣਾਂ ਨੇ ਇਹ ਵੀ ਕਿਹਾ ਕਿ ਇਹੋ ਜਿਹੜੇ ਸੰਮੇਲਨ ਨੇ ਇਹੋ ਇਹ ਹੋਣੇ ਚਾਹੀਦੇ ਨੇ ਤੇ ਕਿਉਂਕਿ ਇਹਨਾਂ ਦੇ ਨਾਲ ਜਿਹੜੀ ਹੈਗੀ ਵਿਚਾਰਾਂ ਦੀ ਸਾਂਝ ਬਹੁਤ ਵੱਧਦੀ ਹੈ ਤੇ ਉਸ ਤੋਂ ਬਾਅਦ ਕੀ ਹੋਇਆ ਵੀ ਜਦੋਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਵੀ 2 ਭਾਗ ਸੀਗੇ ਪਹਿਲੇ ਸੈਸ਼ਨ ਦੇ ਜਿਹੜਾ ਦੂਸਰਾ ਭਾਗ ਸੀ ਉਹਦੇ ਵਿੱਚ ਫਿਰ
जिदे उस भाग की जिहड़ी प्रधानगी की जां प्रस्ती की वह साढ़े अपने मोता सिंह साहे होना जी ने की ते उहदे च कलवंत कौर ढिल्लों गुरप्रीत गेंदू राणा हठौला ते ਇਹ ਸਾਰੇ ਜਣੇ ਜਿਵੇਂ ਸਟੇਜ ਦੇ ਉੱਤੇ ਜਿਵੇਂ ਮੈਂ ਤੁਹਾਨੂੰ ਕਿਹਾ ਵੀ ਇੰਨੇ ਪਿਆਰ ਅਤੇ ਮੁਹੱਬਤ ਨਾਲ ਇੰਨੀ ਇੱਜ਼ਤ ਨਾਲ ਨਾ ਉਹ ਸਾਰਿਆਂ ਨੂੰ ਜੋ ਬੁਲਾ ਰਹੇ ਸੀਗੇ ਅਤੇ ਉਹਨਾਂ ਨੂੰ ਸਟੇਜ ਵੱਲ ਲੈ ਕੇ ਜਾਂਦੇ ਸੀ ਬੜਾ ਚੰਗਾ ਲੱਗਦਾ ਸੀ ਜਦੋਂ ਮਾਣ ਦਿੰਦੇ ਸੀ ਇੱਕ ਇੱਜ਼ਤ ਦਿੰਦੇ ਸੀ ਸਾਰਿਆਂ ਨੂੰ ਇਹ ਜਿਹੜਾ ਤੁਸੀਂ ਬੈਜ ਲਾਇਆ ਹੋਇਆ ਇਹ ਬੈਜ ਉੱਥੇ ਤਾਂ ਹੀ ਹੈ ਨਾ ਕਿਉਂਕਿ ਮੈਂ ਇਹ ਵੀ ਜ਼ਰਾ ਆਪਣੇ ਹਾਂਜੀ ਮੈਂ ਸੋਚਿਆ ਹੀ ਸੀ ਮੈਂ ਕਿਹਾ ਜੇ ਪੁੱਛਿਆ ਨਹੀਂ ਵੀ ਨਹੀਂ ਨਹੀਂ ਬਿਲਕੁਲ ਸਜਮਨ ਜੀ ਇਹ ਤੁਸੀਂ ਬੈਜ ਦੇਖ ਸਕਦੇ ਹੋ ਇਹ ਉਸੇ ਇਹਦੇ ਨਾਲ ਹੀ ਤੁਸੀਂ ਇਹਦੀ ਮੈਂ ਕਹਾਣੀ ਦੱਸਦੀ ਹਾਂ ਵੀ ਜਦੋਂ ਇਹਨਾਂ ਦੀ ਪਹਿਲੀ ਕਾਨਫਰੰਸ ਸੀ ਨਾ ਹਾਂਜੀ ਜਦੋਂ ਸ਼ੁਰੂਆਤ ਕੀਤੀ ਹੈ ਇਹਨਾਂ ਦੀ ਤੇ ਉਦੋਂ ਮੈਂ ਇਹਨਾਂ ਦੇ ਨਾਲ ਸੀ ਠੀਕ ਹੈ ਜੀ ਤੇ ਉਹ ਹਮੇਸ਼ਾ ਹੀ ਦਲਿੰਦਰ ਰਿਹਲ ਜਾਂ ਬਲਵਿੰਦਰ ਚਾਹਲ ਹੋਣੇ ਤੇ ਸਾਰੇ ਸਿੱਕੀ ਚੱਜੀ ਹੋਣੇ ਸਾਰੇ ਕਹਿੰਦੇ ਹੁੰਦੇ ਆ ਤੁਹਾਨੂੰ ਪਤਾ ਹੀ ਹੈ ਵੀ ਇਹ ਸਾਰੇ ਬੱਚਿਆਂ ਦੀ ਮੈਂ ਭੂਆ ਤੁਸੀਂ ਭੂਆ ਹੋਣੇ ਤੇ ਵਾਸਤੇ ਤੁਹਾਡਾ ਤਾਰਾ ਹਾਂਜੀ ਇਸ ਲਈ ਉਹਨਾਂ ਨੇ ਹਾਂਜੀ ਤੇ ਆਪਣੇ ਨਾਲ ਉਹਨਾਂ ਨੇ ਮੈਨੂੰ ਮਿਲਾਉਣ ਦੇ ਲਈ ਇਹ ਇਹ ਜਿਹੜਾ ਇਹਨੂੰ ਬਿੱਲਾ ਬਿੱਲਾ ਕਹਿੰਦੇ ਸੀ ਜਾਂ ਉਹਨਾਂ ਦਾ ਪ੍ਰਤੀਕ ਸੀ ਤੇ ਇਹ ਉਹਨਾਂ ਨੇ ਮੈਨੂੰ ਵੀ ਮਾਣ ਬਖਸ਼ਿਆ ਤੇ ਉਹਨਾਂ ਨੇ ਗੱਲ ਵੀ ਹਾਂਜੀ ਬਹੁਤ ਮੁਹੱਬਤ ਦੇ ਨਾਲ ਕਿਹਾ ਕਹਿੰਦੇ ਵੀ ਇਹ ਪਹਿਲਾ ਕਾਨਫਰੰਸ ਵੇਲੇ ਇਹ ਸਾਨੂੰ ਥਾਪੜਾ ਦੇ ਕੇ ਗਏ ਸੀ ਮੇਰੇ ਲਈ ਬਹੁਤ ਮਾਣ ਵਾਲੀ ਗੱਲ ਸੀ ਬਹੁਤ ਹੀ ਮਾਣ ਵਾਲੀ ਗੱਲ ਸੀ ਸ਼ਗੁਪਤਾ ਜੀ ਅੱਛੇ ਤਰੀਕੇ ਨਾਲ ਤੁਸੀਂ ਦੱਸਦੇ ਹੋ ਮੈਂ ਹਰ ਚੀਜ਼ ਉਹ ਪੂਰੀ ਵੇਖੀ ਬਿਲਕੁਲ ਇੰਜੀ ਸਾਂਸੀ ਇੱਥੇ ਬੈਠ ਕੇ ਤੁਹਾਡੇ ਨਾਲ ਹੀ ਪਰ ਮੈਂ ਇਹ ਵੀ ਸੋਚ ਰਹੀ ਸਾਂ ਕਿ ਜੇ ਤੁਸੀਂ ਦੱਸੋ ਥੋੜਾ ਜਿਹਾ ਵਿਰਾਸਤ ਤੇ ਸਭਿਆਚਾਰ ਨੂੰ ਨਾਲ ਜੋੜਨਾ ਸੀ ਤੇ ਉਸੇ ਤੇ ਜਿਵੇਂ ਹੁਣ ਕੇਰ ਸ਼ਰੀਫ ਹੋਣਿਆਂ ਨੇ ਗੱਲ ਕੀਤੀ ਵੀ ਸ਼ਬਦ ਸੰਸਾਰ ਨਾਲ ਜੁੜ ਕੇ ਅਸੀਂ ਅੱਗੇ ਵਧਾ ਸਕਦੇ ਹਾਂ ਮਨਦੀਪ ਖੁਰਮੀ ਨੇ ਭਾਸ਼ਾ ਦੀ ਗੱਲ ਕੀਤੀ ਫਿਰ ਦਰਸ਼ਨ ਬਲੰਦ ਵੀ ਹੋਣਿਆਂ ਨੇ ਵੀ ਉਸੇ ਨੁਕਤਿਆਂ ਤੇ ਹਾਮੀ ਭਰਦਿਆਂ ਕਿਹਾ ਕਿ ਇਹੋ ਜਿਹੀਆਂ ਜਿਹੜੇ ਸੰਮੇਲਨ ਨੇ ਹੋਣੇ ਚਾਹੀਦੇ ਨੇ ਹਨਾ ਤੇ ਤੁਸੀਂ ਇੱਕ ਜੀ ਕਰੋਗੇ ਵੀ ਸਾਰੇ ਸਭ ਤੋਂ ਵੱਡੀ ਸਫਲਤਾ ਹੁੰਦੀ ਹੈ ਵੀ ਜਿਹੜੇ ਦਰਸ਼ਕ ਨੇ ਜਿਹੜੇ ਸਾਹਮਣੇ ਬੈਠੇ ਨੇ ਉਹ ਬੜੇ ਪਿਆਰ ਤੇ ਮੁਹੱਬਤ ਨਾਲ ਸੁਣ ਰਹੇ ਸੀ ਸੁਣਦੇ ਪਏ ਸੀ ਹਾਂ ਇਹਦੇ ਚ ਕੋਈ ਹਾਂਜੀ ਹੁਣ ਆਪਾਂ ਆ ਜਾਈਏ ਹਾਂਜੀ ਜਿਹੜਾ ਫਿਰ ਹੁਣ ਦੂਸਰਾ ਭਾਗ ਸੀ ਦੂਸਰੇ ਭਾਗ ਦੇ ਵਿੱਚ ਸਭ ਤੋਂ ਪਹਿਲਾਂ ਕੁਲਵੰਤ ਢਿੱਲੋਂ ਨੂੰ ਬੁਲਾਇਆ ਗਿਆ ਤੇ ਉਹਨਾਂ ਗੱਲ ਕੀਤੀ ਕਿ ਅਸੀਂ ਨਾ ਜਿਉਂਦੇ ਹੀ ਰਿਸ਼ਤਿਆਂ ਦੇ ਵਿੱਚ ਹਾਂ ਕਿ ਉਹਨਾਂ ਨੂੰ ਜਿਹੜੀ ਦਿੱਤੀ ਸੀਗੀ ਵੀ ਪੰਜਾਬੀ ਵਿਰਸਾ ਵਿਰਾਸਤ ਤੇ ਸੱਭਿਆਚਾਰ ਤੇ ਆਉਣ ਵਾਲੀ ਪੀੜ੍ਹੀ ਬਾਰੇ ਬੋਲਣ ਲਈ ਕਿਹਾ ਸੀ ਤੇ ਹਾਂ ਮੇਰੇ ਉੱਥੇ ਮੇਰਾ ਮਕਸਦ ਇਹੀ ਸੀਗਾ ਵੀ ਜਿਹੜੇ ਅਸੀਂ ਰਿਸ਼ਤਿਆਂ ਦੇ ਵਿੱਚ ਹੀ ਜਿਉਂਦੇ ਹਾਂ ਹਨਾ ਤੇ ਇਹਨਾਂ ਰਿਸ਼ਤਿਆਂ ਨੂੰ ਇਹਨਾਂ ਸੱਭਿਆਚਾਰ ਨੂੰ ਸਾਡੀ ਵਿਰਾਸਤ ਨੂੰ ਸਾਂਭਣ ਲਈ ਸਾਨੂੰ ਉਹਨਾਂ ਪਛਾਣਨਾ ਪੈਣਾ ਉਹਦੀਆਂ ਜੜ੍ਹਾਂ ਤੱਕ ਜਾਣਾ ਪੈਣਾ ਉਹਨੂੰ ਪਹਿਚਾਣ ਕੇ ਸਾਨੂੰ ਆਪਣੀ ਆਉਣ ਵਾਲੀ ਜਿਹੜੀ ਪੀੜ੍ਹੀ ਆ ਉਹਦੇ ਤੱਕ ਲੈ ਕੇ ਜਾਣਾ ਪੈਣਾ ਕਿਉਂਕਿ ਆਪਾਂ ਜਿਵੇਂ ਕਹਿੰਦੇ ਹਾਂ ਵੀ ਆਪਾਂ ਲੋਕ ਰਿਸ਼ਤਿਆਂ ਚ ਜਿਉਂਦੇ ਹਾਂ ਅਸੀਂ ਠੀਕ ਹੈ ਨਾ ਅਸੀਂ ਲੋਕ ਸਾਡੇ ਲਈ ਆਦੀ ਲੋਕ ਹੈ ਹੀ ਰਿਸ਼ਤੇ ਸਾਡੇ ਕੋਲ ਨਾ ਜੀ ਹੁਣ ਜਿਹੜੀਆਂ ਮਨੁੱਖੀ ਖਾਹਿਸ਼ਾਂ ਨੇ ਮਨੁੱਖੀ ਜਜ਼ਬੇ ਨੇ ਮਨੁੱਖੀ ਦਲਗੀਰੀਆਂ ਨੇ ਇਹਨਾਂ ਦੇ ਜਿਹੜੇ ਰੂਪਕ ਪੱਖ ਨੂੰ ਸਮਝ ਕੇ ਸਾਨੂੰ ਆਉਣ ਵਾਲੀ ਪੀੜ੍ਹੀ ਨੂੰ ਨਾਲ ਜੋੜਨਾ ਪੈਣਾ ਤੇ ਨਹੀਂ ਤਾਂ ਹੁਣ ਸਾਡੇ ਕੋਲੇ ਸਾਨੂੰ ਆਪਣੀ ਜਿਹੜੀ ਸ਼ਬਦ ਨੇ ਆਪਣੀ ਆਪਣੀ ਬੋਲੀ ਹੈ ਅਸੀਂ ਜਿਵੇਂ ਹੁਣ ਮੈਂ ਕਿਹਾ ਰਿਸ਼ਤਿਆਂ 'ਚ ਜਿਉਂਦੇ ਹਾਂ ਜੇ ਅਸੀਂ ਇਹਨਾਂ ਨੂੰ ਨਾ ਅਪਣਾਵਾਂਗੇ ਆਪਣੀ ਬੋਲੀ ਨੂੰ ਨਾ ਅਪਣਾਵਾਂਗੇ ਸਾਡੇ ਲਈ ਤਾਂ ਜਿਹੜਾ ਕਹਿੰਦੇ ਪਿੰਡ ਦਾ ਬਜ਼ੁਰਗ ਸੀ ਉਹ ਤਾਇਆ ਚਾਚਾ ਮਾਮਾ ਹੁੰਦਾ ਸੀ ਹੈਨਾ ਹਰ ਔਰਤ ਸਾਡੇ ਲਈ ਤਾਈ ਚਾਚੀ ਮਾਮੀ ਮਾਸੀ ਹੁੰਦੀ ਸੀ ਹੈਨਾ ਤੇ ਜੇ ਅਸੀਂ ਇਸ ਨੂੰ ਨਾ ਅਪਣਾਇਆ ਤਾਂ ਅਸੀਂ ਸਿਰਫ ਦੋ ਸ਼ਬਦਾਂ ਤੇ ਅਟਕ ਕੇ ਰਹਿ ਜਾਂਗੇ ਆਂਟੀ ਤੇ ਅੰਕਲ ਸਾਡੇ ਰਿਸ਼ਤੇ ਫਿਰ ਕਿੱਥੇ ਗਏ ਖਤਮ ਹੋ ਗਏ ਨਾ ਉਹ ਤੇ ਮਕੈਨਿਕ ਹਾਂਜੀ ਉਹ ਲੱਗਦਾ ਰੋਬੋਟਿਕ ਰੋਬੋਟ ਟਾਈਪ ਗੱਲ ਕਰ ਅਸੀਂ ਕਹਾਂਗੇ ਮਾਸੀ ਕਹਿੰਦੇ ਆ ਮਾਮਾ ਜੀ ਕਹਿੰਦੇ ਆ
हाँ जी जी साढ़े तुसी जी साड़ी ओदे च मोह सी। हाँ हाँ ओदे च एक मोह सी, ओ एक ओ रिश्ते सी है ना। असी रिश्तियां नू एक तरजीह दिंदे सी, एक महत्ता दिंदे हुंदे सी है ना। ते जे असी ए जिहड़े रिश्ते ने, ये तो फिर पंजाबी च ही आउणगे, अपनी बोली च ही आउणगे अपनी ना ये बोली, रिश्ते। अपनी बोली च। हाँ हाँ अपनी बोली च आउणगे, नहीं तां भाई सार नहीं पऊगा दो लफ्जां नाल हाँ आंटी ते अंकल। हाँ ठीक है ते जो उस गल तो बाद बीजी किच कैंच है ओ गल होनी हाँ किच कैंच ना। हाँ बिल्कुल सही ना कह रहे हो। बस अच्छा हाँ जी। फिर एदा जेड़े एदे अपने उस तो बाद फिर जेड़ा एदे रूपक पक्ष ने ना, इन्हां नूं सानूं जे असी सांभांगे तां साडी आउण वाली पीढ़ी तक जाणगे, तां असी अपने बच्चों नाल दोस्त बन के जे जीवांगे तां ही असी अगे वध सकदे हां। ते उस तो बाद फिर मोता सिंह सराय जी, मोता सिंह सराय तां इदां जिवें कि कहिंदे हुंदे ना समुंदर हाय हाय। चों कहिंदे सिप्पियां कढ़ी दियां ने, ते हाँ अपने कहिंदे हुंदे ने खाना चो सोना कढ़ के लियाई दा। ते जिहड़े हाँ मोता सिंह सराय ने ओह तां लोक बोलियां गिद्धा भंगड़ा दा जिहड़ा हाँ पूरा इतिहास है ओह तां उहनां दे नाल नाल तुरिया फिरदा। सही कह रहे, ते सही उहनां ने कह वी फिर एसे ते चानणा पाया, रहे। कहिंदे वी इह जिहड़ी साडियां बोलियां ने, साडियां किस्से ने, वारां ने है ना, ते साडे गीत ने, कहिंदे इत्थों तक कि साडे तां कहिंदे जन्म तो लेके मरण तक की असीं तां गीतां च ही जिउंदे आ, हाँ मरण जी वेले भी बिल्कुल। असीं तां लाउणे ही हुंदे। हाँ ते बिल्कुल मोता सिंह सराय ने बहुत ही प्यार दे नाल ते बड़ी जिदां हर एक बंदा जिदां ऐ सोचदा सी वी ये कित्थों आवाज कढ़ी जांदा, कित्थों बोल हाँ रहा है ना। ते बहुत सब ने इदां बहुत प्यार दे नाल सारे ने सुनिया, ते उहनां कोले तां इन्ना भंडार है ना। ना ते इस लई उहनां ने जोर यह दिता कि जिहड़ी रोजमर्रा दी जिंदगी है इहदे नाल, इह तां साडे नाल नाल जिउंदी है। खुशी असीं तां गीत गाउने आ, गमी असीं हाँ तां गीत बिल्कुल गाउने आ, बिल्कुल कोई बिल्कुल। बच्चा जम्मिया तां गीत गाउने आ, है ना। हाँ हाँ साडे त्योहार ने ओह हाँ वी हाँ असीं गीतां दे विच ही वही मनाउने गीतां। आ। ते हाँ इस करके उहनां ने बहुत ही प्यार नाल ते बड़े असली कहिंदे सहज दे नाल उहनां ने इस सारे वास्ते चीजां ते वो तो चानणा पाया बोलना है ना। शुरू होन ते ते कोई उस दूसरा कहंदा है कि बस सुनी जाओ ऐसा सुनी सुनी। जाओ सुनी हाँ जाओ। ते यही ना इहदा हुण जिहड़ी जिहड़ी इह कॉन्फ्रेंस सी, इत्थों असीं बहुत कुछ सिख के गए। ते उहनां ने इक मेना जिहा वी मारिया मोता सिंह सराय ने है ना। ओह अच्छा कहिंदे वी जिहड़ियां अज कल बीबियां ने ओह डीजे ते नचदियां ने, बोलियां नहीं पाउंदियां, ओह ते जिवें सानूं बैठियां नूं इक खुंदक जी दे गए है फिर ना। तुसी ते दी तुसी शुरू हो उहदा जाना जवाब ना मैं स्कूल तुहानूं, हाँ उहदा जवाब मैं तुहानूं अखीर च देऊंगी है अच्छा ना। ठीक है ठीक है। ते अच्छा उस दे विच की होया, उस तों बाद फिर अपने जिहड़े ग्रीस तों आए सीगे गुरप्रीत गेदू जी है ना, उहनां ने फिर की कीता वी ओह कहिंदे वी ओह ग्रीस दे विच ने एक टीचर ने, ओह कहिंदे वी जिहड़े तुसीं मुल्क दे विच जावो, जिहड़ा जिहड़ी तुहाडी कर्म भूमी आ, हाँ उहदे ना तुहाडी जिहड़ी मात भूमी दे नाल नाल तुहानूं कर्म भूमी दी नबज भी पछाणनी चाहीदी है। बिल्कुल एवी गल उन्होंने बहुत सहमत है सी तुसीं उन्होंने बहुत वधिया गल कही उन्हां ने है ना, कहिंदे जदों असीं जाणदे आं वी असीं उत्थे तां ही कामयाब होवांगे, असीं अपनी बोली भुल्लीए ना, पर असीं सानूं जिहड़े मुल्क च जाणदे आं उन्हां दी भाषा वी सिखणी साडे लई बहुत बिल्कुल ठीक जरूरी है। है, हाँ तां कि जिहड़े साडे उन्हां आउण वाले बच्चे ने वी ओह अगे वधणगे, अपनी बोली उहनां नूं आउंदी होऊ तां ओह फिर दूसरियां बोलियां दे नाल वी ओह सांझ पा के रखणगे। ते उहनां ने बड़े बड़े ही सोहणे तरीके नाल गुरप्रीत गेंदू होणियां ने दस्सिया। ते उस तों बाद जी फिर जिस तर्हां के पहले भाग दे विच दर्शन बलंदवी ने नुक्त्यां ते विचार कीती सीगी, ते फिर साडे अपने ही रूप दविंदर जी ने फिर गल्लबात दा सारा निचोड़ कढ़िया। ते ओह वी जिवें बहुत ही सोहणे जे तरीके नाल उहनां ने जिस हाँ तर्हां हाँ वही साड़ी ओह हाँ आपां सानूं पंजाबन पता ही साड़ी है मुटियार उहनां है। ने फिर हाँ हाँ जी उहनां ने हुण फिर जोर दित्ता इस गल ते वी कहिंदे वी इह सानूं जुड़ना चाहीदा, सानूं इकट्ठे होना चाहीदा। उहनां ने सारे जिहड़े प्रबंधक सीगे उहनां दा बहुत बहुत धन्नवाद वी कीता, सुचज्जे प्रबंध दी उहनां ने बहुत उहनां दी बड़ियाई कीती। ते जिस तरीके नाल प्रोग्राम चल रिहा सी ते रूप दविंदर होणा ने फिर उहदी सारी समीख्या कीती उस गल दी। हाँ जी फिर उस तों बाद भी दी फिर आ जाओ, फिर तुसीं नाल नाल तुरो ना नहीं मैं ते थोड़े नाल है, मैनू टाइम दा पता ही नहीं, कितने हाँ तो रह गए जी, 6 मिनट जी बस। ओ माय गॉड
टाइम दा पता नहीं भी नहीं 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 चलता। अजे तो मेरे कोले बहुत कुछ है। हाँ जी अच्छा फिर चलो अच्छा ठीक जी है। चलो मैं तुहानू दसदी हां जी भी ये जिहड़ी उस तों बाद सी जी 9 किताबां रिलीज़ होईयां ते ओहो तीन वाह गीत होए जिहड़े लोकां दी कचहरी विच जिन्हां नूं पेश कीता गया। ते उस तों बाद जो मनदीप खुरमी ने पंजाबी दी गल कीती सीगी ਤੇ ਉਹ ਕਹਿੰਦੇ ਸੀ ਘਰਾਂ ਚੋਂ ਚੱਲਣਾ ਚਾਹੀਦੇ ਆ ਤਾਂ ਫਿਰ ਉਹਨਾਂ ਦੇ ਬੇਟੇ ਦਾ ਗਾਇਆ ਹੋਇਆ ਪਹਿਲਾ ਗੀਤ ਜੋ ਕਿ ਆਹਾ 11 ਸਾਲ ਉਹ ਦਾ ਕਿੱਡਾ ਬੱਚਾ ਸੋਹਣਾ ਉਹਨੇ। ਤੇ ਉਹ ਉੱਥੇ ਹਾਂਜੀ ਉੱਥੇ ਫਿਰ ਸਾਰਿਆਂ ਨੂੰ ਸੁਣਾਇਆ ਗਿਆ ਤੇ ਬਹੁਤ ਤਾੜੀਆਂ ਦੀ ਆਵਾਜ਼ ਦੇ ਵਿੱਚ ਬੜੇ ਪਿਆਰ ਨਾਲ ਸਭ ਨੇ ਸੁਣਿਆ। ਤੇ ਜਦੋਂ ਉਹ ਸ਼ੁਰੂਆਤ ਕਰਨੀ ਸੀ ਉਸ ਗੀਤ ਦੀ ਤਾਂ ਫਿਰ ਉਹਨਾਂ ਨੇ ਬੜੇ ਮਾਣ ਨਾਲ ਕੁਲਵੰਤ ਢਿੱਲੋਂ ਨੂੰ ਬੁਲਾਇਆ। ਵਾਹ ਵਾਹ ਕਹਿੰਦਾ ਵੀ ਜਦੋਂ ਇਹ ਬੱਚਾ ਪੈਦਾ ਹੋਇਆ ਸੀ ਸਭ ਆਹਾ ਤੋਂ ਪਹਿਲਾਂ ਕਹਿੰਦਾ ਇਹ ਉਹਨਾਂ ਦੇ ਘਰ ਗਿਆ ਸੀ ਕਿਆ ਤੇ ਬਾਤ ਇਹ ਹਾਂ ਉਸ ਵੇਲੇ ਸ਼ਗੁਫਤਾ ਜੀ ਮੇਰੀਆਂ ਅੱਖਾਂ ਚੋਂ ਪਾਣੀ ਆ ਗਿਆ। ਹਾਂ ਮੈਨੂੰ ਇੰਨਾ ਮਾਣ ਮਹਿਸੂਸ ਹੋਇਆ ਹਨਾ ਵੀ ਕੋਈ ਕਿਸ ਤਰ੍ਹਾਂ ਇਦਾਂ ਯਾਦ ਰੱਖ ਸਕਦਾ ਹਨਾ। ਤੇ ਆਪਾਂ ਉਸ ਬੱਚੇ ਨੂੰ ਫਿਰ ਸਾਰਿਆਂ ਨੇ ਬਹੁਤ ਅਸੀਸਾਂ ਦਿੱਤੀਆਂ। ਉਸ ਤੋਂ ਬਾਅਦ ਜੀ ਫਿਰ ਪ੍ਰੀਤੀ ਭੋਜਨ ਹੋਇਆ, ਆਪਸੀ ਸਾਂਝਾਂ ਹੋਈਆਂ, ਦੋਸਤੀਆਂ ਪੱਕੀਆਂ ਹੋਈਆਂ ਉਸ ਤੋਂ ਬਾਅਦ ਹਨਾ। ਤੇ ਫਿਰ ਆ ਸੋਵੀਨਰ ਸੀ ਜਿਹੜਾ ਜਿਹੜਾ ਮੈਂ ਤੁਹਾਨੂੰ ਅੱਛਾ ਦਿਖਾਇਆ ਹਾਂਜੀ ਹਾਂਜੀ ਪਹਿਲੀ ਦਾ, ਇਹ ਉੱਥੇ ਰਿਲੀਜ਼ ਕੀਤਾ ਗਿਆ। ਅੱਛਾ ਤੇ ਉਸ ਤੋਂ ਬਾਅਦ ਫਿਰ ਤੇ ਕੀ ਹੋਇਆ ਤੁਹਾਨੂੰ ਵੀ ਉਹਨਾਂ ਨੇ ਜਿਹੜਾ ਜਿਹੜਾ ਕੀਤਾ ਜਿਹੜੇ ਆਏ ਹੋਏ ਸਨ ਤੇ ਉਹਨਾਂ ਨੂੰ ਜਿਹੜਾ ਜੀ ਸਨਮਾਨਤਾ ਦਿੱਤੀ ਹਾਂਜੀ ਉਹਨਾਂ ਨੇ ਫਿਰ ਫਲਕਾਰੀਆਂ ਤੇ ਆ ਦੇਖੋ ਵਾਹ ਵਾਹ ਸਹਿਤ ਸੁਰ ਸੰਗਮ ਇਹ ਦਿਖ ਜ਼ਰਾ ਰਿਹਾ ਨਾ। ਉੱਚਾ ਕਰੋ ਦੀ ਇਹਨੂੰ ਜ਼ਰਾ ਉੱਚਾ ਕਰਨਾ ਵਾਹ ਵਾਹ ਹਾਂਜੀ ਦੇਖੋ ਜੀ ਇਹ ਦੇਖੋ ਸਰਾਬ ਸਾਡੇ ਮੈਂ ਤਾਂ ਮੈਂ ਆਪਣੇ ਦਿਖਾਉਣੇ। ਕਿਆ ਬਾਤ ਹੈ ਵਾਹ ਵਾਹ ਹਾਂਜੀ। ਤੇ ਇਸ ਦੇ ਨਾਲ ਉਹਨਾਂ ਨੇ ਕੀ ਕੀਤਾ, ਗੱਲ ਸਾਹਿਤ ਦੀ ਵੀ ਚੱਲਦੀ ਸੀ ਸੱਭਿਆਚਾਰ ਦੀ ਵੀ ਚੱਲਦੀ ਸੀ ਤੇ ਉਹਨਾਂ ਨੇ ਫਿਰ ਜਿਹੜੀਆਂ ਇਹ ਵਾਹ ਵਾਹ ਫੁਲਕਾਰੀਆਂ ਆਏ ਸੱਭਿਆਚਾਰ ਦਾ ਰੰਗ ਪੇਸ਼ ਕਰਨ ਲਈ ਸਾਰਿਆਂ ਨੂੰ ਫੁਲਕਾਰੀਆਂ ਦਿੱਤੀਆਂ। ਹਾਂਜੀ ਫਿਰ ਉਸ ਤੋਂ ਬਾਅਦ ਕਵਿਤਾ ਰੋਟੀ ਪਾਣੀ ਖਾਧਾ ਪ੍ਰੀਤੀ ਭੋਜਨ ਤੇ ਉਸ ਤੋਂ ਬਾਅਦ ਫਿਰ ਕਵਿਤਾਵਾਂ ਦਾ ਦੌਰ ਸ਼ੁਰੂ ਹੋ ਗਿਆ, ਦਿਲ ਦੇ ਜਜ਼ਬਿਆਂ ਦਾ ਜਜ਼ਬਾਤਾਂ ਦਾ। ਤੇ ਇਹਦਾ ਸੰਚਾਲਨ ਪ੍ਰੇਮਪਾਲ ਸਿੰਘ ਤੇ ਦਲਜਿੰਦਰ ਰਹਿਲ ਹੋਣਾ ਨੇ ਕੀਤਾ ਤੇ ਜਿਹਦੀ ਪ੍ਰਧਾਨਗੀ ਕੀਤੀ ਦਰਸ਼ਨ ਢਿੱਲੋਂ ਨੇ, ਅਮਜਦ ਆਰਫੀ ਨੇ, ਨਛੱਤਰ ਭੋਗਲ ਹੋਰਾਂ ਨੇ, ਸੁਰਜੀਤ ਜੀਤ, ਸਤਵੀਰ ਸਾਂਝ ਤੇ ਕਰਮਜੀਤ ਕੌਰ ਰਾਣਾ ਨੇ। ਤੇ ਉਹਨਾਂ ਨੇ ਜਿਹੜੇ ਖਾਸ ਪ੍ਰਧਾਨਗੀ ਦੇ ਵਿੱਚ ਮਨਜੀਤ ਕੌਰ ਪੱਡਾ ਜੀ ਤੇ ਆਪਣੇ ਕੀ ਕਹਿੰਦੇ ਹੁੰਦੇ ਨੇ ਸੁਰਜੀਤ ਜੀਤ ਨੂੰ ਨਾਲ ਬਿਠਾਇਆ ਤੇ ਬਹੁਤ ਹਰ ਰੰਗ ਤੁਹਾਨੂੰ ਕਵਿਤਾ ਦੇ ਵਿੱਚ ਮਿਲਿਆ। ਇਹ ਇੰਜੀ ਹੋਇਆ ਜਿਸ ਤਰ੍ਹਾਂ ਤੁਹਾਨੂੰ ਇਹ ਫੁਲਕਾਰੀ ਦਿੱਤੀ ਆ, ਫੁਲਕਾਰੀ ਦੇ ਕਿੰਨੇ ਰੰਗ ਨੇ ਇੰਜੀ ਹਾਂਜੀ ਹਰ ਰੰਗ ਹਰ ਹੋਇਆ ਰੰਗ ਦਾ ਲੈ ਗੀਤ ਹੋਏ ਹਾਂ ਕਵਿਤਾਵਾਂ ਹੋਈਆਂ ਹਰ ਰੰਗ ਮਿਲਿਆ। ਤੇ ਜਿਹੜੇ ਸਰੋਤੇ ਸੀ ਨਾ ਸਭ ਤੋਂ ਵੱਡੀ ਗੱਲ ਸਰੋਤਿਆਂ ਨੇ ਸਾਥ ਪੂਰਾ ਦਿੱਤਾ। ਅੱਛਾ ਹਨਾ ਤੇ ਹੁਣ ਸਨਮਾਨ ਨਿਸ਼ਾਨੀ ਨੂੰ ਮੈਂ ਦਿਖਾਈ, ਉਹਨਾਂ ਨੇ ਸਾਰਿਆਂ ਦਾ ਸਨਮਾਨ ਕੀਤਾ, ਫੁਲਕਾਰੀਆਂ ਦੇ ਕੇ ਕੀਤਾ। ਇਹ ਸਭ ਤੋਂ ਵੱਡੀ ਜਿਹੜੀ ਇਹ ਗੱਲ ਸੀ ਨਾ ਇਸ ਕਾਨਫਰੰਸ ਦੀ ਉਹ ਸੀ ਹਰ ਵਰਗ ਨੂੰ ਨਾਲ ਜੋੜਨ ਦੀ, ਜਿਹਦੇ ਮਕਸਦ ਨਾਲ ਜਿਉਂਦੀ ਜਾਗਦੀ ਮਿਸਾਲ ਪਤਾ ਕਦੋਂ ਪੈਦਾ ਹੋਈ, ਜਦੋਂ ਨਿੰਦਰ ਪੰਨੂ ਤੇ ਮਨਦੀਪ ਪੰਨੂ ਦੀ ਜੋੜੀ ਨੇ ਬੋਲੀਆਂ ਦੀ ਝੜੀ ਲਾ ਦਿੱਤੀ। ਹਾਂਜੀ ਤੇ ਹਾਂਜੀ ਇਹਦੇ ਵਿੱਚ ਫਿਰ ਇੰਦਰਜੀਤ, ਅਮਰਜੀਤ, ਮਨਜੀਤ, ਅਮਾਨਤ ਕੌਰ, ਅਭਿਜੀਤ, ਨਵਜੋਤ ਤੇ ਪ੍ਰਭਜੋਤ ਹਨਾ। ਤੇ ਉਹਨਾਂ ਨੇ ਇਹ ਚਾਰ ਕੁੜੀਆਂ ਸੀ ਜਿਹੜੀਆਂ ਅਮਾਨਤ ਕੌਰ, ਸਭਜੀਤ, ਨਵਜੋਤ ਤੇ ਪ੍ਰਭਜੋਤ ਨੇ ਕੁੜਤਾ ਰੰਗ ਦੇ ਲਲਾਰੀਆ ਵਾਲਾ ਤੇ ਡਾਂਸ ਕੀਤਾ। ਤੇ ਜਦੋਂ ਨਾ ਬੋਲੀਆਂ ਪੈਂਦੀਆਂ ਸੀ ਜਾਗਦੀਆਂ ਸੀ ਤੇ ਜੋ ਪੰਨੂ ਜੋੜੀ ਨੇ ਬੋਲੀਆਂ ਪਾਉਂਦੇ ਸੀ ਤਾਂ ਉਹਨਾਂ ਦਾ ਇੱਕ 3 ਸਾਲ ਦਾ ਬੇਟਾ ਅੱਛਾ ਨਾਲ ਨੱਚਦਾ ਸੀ। ਵਾਹ ਤੇ ਮੈਂ ਤੁਹਾਨੂੰ ਇੱਕ ਗੱਲ ਕਹੀ ਸੀਗੀ ਵੀ ਮੋਤਾ ਸਿੰਘ ਹੋਣਾ ਨੇ ਕਿਹਾ ਸੀਗਾ ਅੱਛਾ ਉਹ ਗਿਲਾ ਕਿਵੇਂ ਤੁਸੀਂ ਦੂਰ ਕੀਤਾ ਬੀਬੀਆਂ ਵਾਲਾ? ਮੈਂ ਉਹ ਗਿਲਾ ਜੀ ਫਿਰ ਇੱਕ ਬੋਲੀ ਪਾ ਕੇ ਕੀਤਾ। ਵਾਹ ਮੈਂ ਕਿਹਾ ਹੋਰਾਂ ਦੇ ਵੀਰੇ ਤਾਂ ਖੁੰਡਾਂ ਉੱਤੇ ਬਹਿੰਦੇ, ਆਹਾ ਮੋਤਾ ਸਿੰਘ ਸਰਾਏ ਸਾਹਿਤਕ ਸੱਥ ਵਿੱਚ ਨਹੀਂ ਜਿਹੜਾ ਵੰਡਦਾ ਕਿਤਾਬਾਂ ਹੱਥ ਵਿੱਚ। ਵਾਹ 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 ਹਾਂਜੀ ਉੱਥੇ ਫਿਰ ਸਾਰਿਆਂ ਨੇ ਬਹੁਤ ਹੋਇਆ ਬਹੁਤ ਜਿਵੇਂ ਵਧੀਆ ਹੋਈ ਸਾਰੀ। ਤੇ ਫਿਰ ਪ੍ਰੋਫੈਸਰ ਜਸਪਾਲ ਸਿੰਘ ਹੋਰਾਂ ਨੇ ਪ੍ਰਭਾਵਸ਼ਾਲੀ ਅੰਦਾਜ਼ 'ਚ ਸਾਰਿਆਂ ਦਾ ਧੰਨਵਾਦ ਕੀਤਾ। ਤੇ ਬਲਵਿੰਦਰ ਚਾਹਲ ਦੀ ਸੁਚੱਜੀ ਅਗਵਾਹੀ ਤੇ ਪੂਰੀ ਟੀਮ ਨੇ ਇਹ ਸਾਬਤ ਕਰਤਾ ਸ਼ਗੁਫਤਾ ਜੀ ਕਿ ਕਿਵੇਂ ਕਿਸੇ ਮਿਣੇ ਮਿਥੇ ਨਿਸ਼ਾਨੇ ਨੂੰ ਮੁਕਾਮ ਤੱਕ ਪਹੁੰਚਾਇਆ ਜਾ ਸਕਦਾ ਹੈ। ਬਿਲਕੁਲ ਤੁਸੀਂ ਸਹੀ ਕਹਿੰਦੇ ਤੇ ਇਹ ਹਾਂਜੀ ਕਲਵੰਤ ਜੀ ਬਹੁਤ ਜੀ ਜੀ ਚੱਜੇ ਤਰੀਕੇ ਨਾਲ
जी एक मैं तुहानू होर दस दी इस कॉन्फ्रेंस तो थोड़ी जी वक्री गल सी ओ सी के 6 तरीक नू मैं तुहानू आ दिखाउने आ इटालियन यूनिवर्सिटी दे विच। अच्छा मैं तुहानू इत्थे रोकना चाह रही हूं जरा जिहा कलवंत जी थोड़ी जी ब्रेक तो बाद मैं